पार्टी आ गई आनी आ और भगवंत मान जी भी सानू इस चीज़ का को बहुत चंगी तरह पता को अं पुराने पोलिटिक वाले सानू पता इन्होंने चीज़ों का सब राज कर दी आ रही ने पंजाब से उन्होंने तो नौजवान पीढ़ी बारे कुछ नहीं सोचा सानू आस है कि भगवंत मान जी पंजाब सीएम बन गए तो आने वाली जी पीढ़ी है उन्होंने बारे जरूर सोचा उस बाद कोई रवायती पार्टी का बंदा वड़िया ही नहीं है अं चाहते उन्होंने इंसाफ मिलती 100% उम्मीद हैगी इन्होंने एक राजनीतिक मुद्दे उठा के पानी का मुद्दा उभार लिया चिरासी का हो गया हूँ बरगाड़ी कांड ले लिया इस करके इन मुद्दों के उत्ते चोणा जित दी आईया किसी ने पंजाब के विकास वाले ध्यान नहीं दिता हूँ जी तुम देख रहे हो छनकाटा टीवी तो मैं हाँ तो अपना गुरदयाल सिंह अज मैं खड़ा जी पिंड सुर सिंह की यह सत्थ है चंडीगढ़ ना तो यह सत्थ जी रखी गई है तो इस सत्थ आम आदमी पार्टी वालों कल जो सीएम का चेहरा ऐलानिया गया श्री भगवंत मान जी ने उस संबंध में एस सी विंग हल्का इंचार्ज सरदार रेशम सिंह जी की गवाही हेठ जो लोगों वालों लड्डू वंड के खुशी जाहिर की गई है तो इस वे ਸਾਡੇ ਨਾਲ ਮੌਜੂਦ ਨੇ ਆ ਜੋ ਕਰਦੇ ਆ ਗੱਲਾਂ ਬਾਤਾਂ ਤੇ ਜਾਣਦੇ ਆ ਸਾਰੀ ਗੱਲਬਾਤ ਹਾਂਜੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਆ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਵਧਾਈਆਂ ਜੀ ਸੀਐਮ ਸਾਹਿਬ ਤੁਹਾਡੀ ਪਸੰਦ ਆ ਕੀ ਕਹਿਣਾ ਚਾਹੁੰਦੇ ਕਹਿਣਾ ਇਹ ਚਾਹੁੰਦੇ ਆ ਵੀ ਸਾਡਾ ਹਲਕਾ ਖੇਮ ਕਰਨ ਜੀ ਜੋ ਕਿ ਪਿੰਡ ਸੁਰ ਸਿੰਘ ਦੇ ਰਹਿਣ ਵਾਲੇ ਇਹ ਮੇਰੇ ਸਾਰੇ ਭਾਈ ਸਾਹਿਬ ਔਰ ਮੈਂ ਸਾਬਕਾ ਮੈਂਬਰ ਪੰਚਾਇਤ ਦਰਸ਼ਨ ਸਿੰਘ ਧਾਮੀ ਜੋ ਮੈਂ ਤੁਹਾਡੇ ਚੈਨਲ 'ਤੇ ਗੱਲਬਾਤ ਕਰ ਰਿਹਾ ਇਹ ਤਾਂ ਜੀ ਅਸਾਂ ਤਕਰੀਬਨ 2-2.5 ਮਹੀਨੇ ਪਹਿਲਾਂ ਹੀ ਤੁਹਾਡੇ ਇਸੇ ਚੈਨਲ 'ਤੇ ਇੰਟਰਵਿਊ ਦਿੱਤੀ ਸੀ ਦਿੱਤੀ ਇਸੇ ਕਰਕੇ ਇੰਟਰਵਿਊ ਕਿਉਂ ਜੋ ਭਗਵੰਤ ਮਾਨ ਜੀ ਆ ਉਹਨਾਂ ਨੂੰ ਪੰਜਾਬ ਦੇ ਹਾਲਾਤਾਂ ਦਾ ਬਹੁਤ ਹੀ ਨੇੜਿਓਂ ਜਾਣਦੇ ਨੇ ਉਹਨਾਂ ਨੂੰ ਪਤਾ ਪੰਜਾਬ ਦੇ ਹਾਲਾਤ ਕੀ ਆ ਇਸ ਕਰਕੇ ਸਾਡੀ ਪਹਿਲਾਂ ਤੋਂ ਹੀ ਇਹ ਮੰਗ ਸੀ ਕਿ ਸਾਨੂੰ ਸੀਐਮ ਜਿਹੜਾ ਨਾ ਭਗਵੰਤ ਮਾਨ ਜੀ ਹੋਵੇ ਤਾਂ ਬਹੁਤ ਪੰਜਾਬ ਵਾਸਤੇ ਬਿਹਤਰ ਗੱਲ ਆ ਕੀ ਲੱਗਦਾ ਜੀ ਹੁਣ ਕੱਲ੍ਹ ਸੀਐਮ ਸਾਹਿਬ ਤੁਹਾਡੀ ਪਸੰਦ ਦੇ ਹੋ ਗਏ ਨੇ ਅਤੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੀ ਮਾਹੌਲ ਆ ਲੋਕਾਂ ਦੇ ਵਿੱਚ ਮਾਹੌਲ ਇਹ ਨਜ਼ਰ ਆ ਰਿਹਾ ਨਿਹਰਾ ਭਗਵੰਤ ਸਿੰਘ ਮਾਨ ਜੀ ਦਾ ਮਾਹੌਲ ਜੇ ਵੇਖੀਏ ਜੇ ਸਾਰੀ ਟੋਟਲ ਪਾਰਟੀ ਦਾ ਵੇਖਿਆ ਜਾਵੇ ਲੋਕ ਆਪਣੇ ਆਪ ਬਾਕੀ ਜਿਹੜੀਆਂ ਰਵਾਇਤੀ ਪਾਰਟੀਆਂ ਅਕਾਲੀ ਦਲ ਔਰ ਕਾਂਗਰਸ ਜੋ ਇਹਨਾਂ ਨੇ ਸਾਡੇ ਪੰਜਾਬ 'ਚ ਕੀਤਾ ਜੋ ਸਾਨੂੰ ਇਹਨਾਂ ਭੈੜੀਆਂ ਆਦਤਾਂ ਔਰ ਸਾਨੂੰ ਇਹਨਾਂ ਨੇ ਐਸੇ ਮਾੜੇ ਕਰਮ ਕਰਨ ਵਾਸਤੇ ਸਾਡੇ ਨੌਜਵਾਨ ਲੋਕਾਂ ਦੇ ਵਿੱਚ ਜਿਹੜਾ ਨਸ਼ਾ ਇਹੋ ਜਿਹੀਆਂ ਚੀਜ਼ਾਂ ਰਿਸ਼ਵਤ ਹੋਰ ਬੜੀਆਂ ਚੀਜ਼ਾਂ ਜਿਹੜੀਆਂ ਇਹਨਾਂ ਸਾਨੂੰ ਦਿੱਤੀਆਂ ਪਰ ਇਹ ਆ ਵੀ ਇਹਦੇ ਨਾਲ ਹੁਣ ਜੇ ਆਮ ਪਾਰਟੀ ਆ ਗਈ ਆਉਣੀ ਆ ਔਰ ਭਗਵੰਤ ਮਾਨ ਜੀ ਵੀ ਸਾਨੂੰ ਇਸ ਚੀਜ਼ ਦਾ ਕੋ ਬਹੁਤ ਚੰਗੀ ਤਰ੍ਹਾਂ ਪਤਾ ਕੋ ਅਸੀਂ ਪੁਰਾਣੇ ਪੋਲੀਟਿਕ ਵਾਲੇ ਸਾਨੂੰ ਪਤਾ ਇਹਨਾਂ ਚੀਜ਼ਾਂ ਦਾ ਸਾਨੂੰ ਆਪਣੇ ਪਿੰਡ ਦਾ ਵੀ ਇਲਾਕੇ ਦਾ ਪਤਾ ਵਾ ਇਹ ਆਉਣਗੇ ਔਰ ਇਹ ਆ ਵੀ ਇਹਦੇ ਵਿੱਚ ਸਾਡੀ ਜਿੰਨੀ ਆ ਨਾ ਬੜੀ ਬਿਹਤਰ ਗੱਲ ਹੋਣੀ ਆ ਜਿਸ ਤਰ੍ਹਾਂ ਹੁਣ ਕੇਜਰੀਵਾਲ ਸਾਹਿਬ ਆ ਦਿੱਲੀ ਦੇ ਵਿੱਚ ਜੋ ਸਹੂਲਤਾਂ ਉਹਨਾਂ ਦਿੱਤੀਆਂ ਵਾ ਔਰ ਦੇ ਰਹੇ ਆ ਜਿਹੜੀਆਂ ਰਹਿੰਦੀਆਂ ਉਹ ਵੀ ਦੇ ਰਹੇ ਆ ਔਰ ਪੰਜਾਬ ਦੇ ਵਿੱਚ ਵੀ ਜਿਹੜੀਆਂ ਉਹਨਾਂ ਨੇ ਜਿਹੜੀਆਂ ਗੱਲਾਂ ਲਿਆਂਦੀਆਂ ਨੇ ਲੋਕਾਂ ਪ੍ਰਤੀ ਲੋਕਤੰਤਰ ਵਾਸਤੇ ਉਹ ਜਿਹੜੀਆਂ ਇਹ ਸਾਡੀ ਨਾ ਅਕਾਲੀ ਸਰਕਾਰ ਨਾ ਸਾਡੀ ਕਾਂਗਰਸ ਸਰਕਾਰ ਪਹਿਲਾਂ ਤਾਂ ਕਦੇ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਾ ਨਾਮ ਨਿਸ਼ਾਨ ਹੀ ਹੈ ਸੀ ਇਹ ਸਾਰੀ ਉਹਨਾਂ ਦੀ ਨਕਲ ਕਰਕੇ ਇਹ ਜਿਹੜਾ ਸਾਡੇ ਕੇਜਰੀਵਾਲ ਸਾਹਿਬ ਦੀ ਅਤੇ ਇਹ ਉਹਨਾਂ ਗੱਲਾਂ 'ਤੇ ਹੀ ਇਹ ਉਸੇ ਤਰ੍ਹਾਂ ਮਗਰ ਤੁਰੇ ਜਾਂਦੇ ਆ ਇਸ ਕਰਕੇ ਜੋ ਕੁਝ ਕਰ ਰਹੇ ਹਨ ਸਾਡੇ
केजरीवाल साहब आम पार्टी और भगवंत मान जी ये बनने बहुत एक जरूरी आ। तुहानू लगता है भी सारिया पार्टियां केजरीवाल साहब की नकल कर रही? हाँ जी, जिन्हिया पार्टियां गुआ अं आप खुद तुम दसा पोलीटिकल अं हूँ दसिए कि सालों में अं तुरे आने हैं, मैं किन्ने इलैक्शन इतनी जीते आ कि लड़े हैं और अपना पंजाब पिंड सुरसिंग आजाद इलैक्शन अपना मैं जितया एक बीसी वर्ग का। इस चीज़ में कोई मान नहीं सकता। मैं इस तरह लोग पहले जितना जिन्होंने नहीं ना पता मेरा वो मैं कोई टिचरा करते भी छीमे वोट किन्ने पाउनी आ, पता ही उदों लगा जदों वे वे जितना सुहागा ही फेरता। इस करके आप मैं पोलीटिकल कामों और इन चीज़ों मैं बहुत निजी तौर पर समझदा जानता वा। इस करके जो साड़ी ये पार्टी आ गई है ना आम पार्टी पंजाब, ये शुरुआत नहीं ये शुरुआत इन्हां दी हो गई आ। इस करके अं ये चाहते हाँ साडा पब्लिक का लोकतंत्र का गल जरा घुटिया ना जाए। एक धरने सामने ही आ जिन्हें साढ़े विधायक बने आड़िया पिंड पंचायत जड़ियाँ ये घर बैठे ही लखा रुपये लेके फंड लिखे तो घर बैठे पंचायत बना देंगे, लेकिन इस चीज़ का रिजल्ट जोड़ा इन जी पिछले सरकार लंघ गई वा वो सीधा ये मुआवजा भुगत रही वा और भुगतना पैना इन्हों। इस करके मैनू तो सीटा ने जापदा वा भी ये बहुत गिनती बन जानी आ, ये बहुत गिनती होनी आ। जिन्हिया सीटा तो उन्हें खिलारे ना बंदे उन्हें बड़ी अपनी सूझ बूझ के नाल ये नहीं काली नहीं की उन्होंने, उन्होंने बड़े हिसाब किताब ना जो बंद जो खिलारे आ ये मैनू मेरा 70 सीटा तो लाजमी इन्होंने झोली च पैनिया पैनिया वा। 70 सीटा आ सकदियां जी। आम आदमी पार्टी दी नौजवान वर्ग साढ़े नाल ने भाई जी, की हाल आ? वधिया जी, ठीक। नौजवान चेहरा हो तुसी ते की लगदा नौजवान होण दे नाते आम आदमी पार्टी तो तुसी की आस रखदे हो? वेखो जी, जिहड़ियां रवायती पार्टियां ने वो तुहानूं सारयां नूं पता है कि वो काफ़ी चिर तो इस राज करदियां आ रहियां ने पंजाब ते, उन्होंने तो नौजवान पीढ़ी बारे कुछ नहीं सोचा। सानू आस है कि भगवंत मान जी पंजाब दे विच सीएम बनणगे ते आने वाली जिहड़ी पीढ़ी है उन्होंने बारे जरूर सोचणगे। की लगता है नौजवानों नूं तुसीं नाल जोड़ रहे हो, किन्ना क हंगारा मिल रहा हल्का खेम करन दे विच? नौजवानों का बहुत हंगारा मिल रहा जी, क्योंकि उन्होंने पता है कि जिहड़ियां रवायती पार्टियां ने उन्होंने साडा कुछ नहीं सवारिया। वेखो लोग जिहड़े नौजवान ने प्लस टू करके वड्डे वड्डे कोर्स करके इस तरह वेले ही मतलब फिर रहे ने, कुछ नहीं सवारिया पार्टियां ने, तो जी आम आदमी पार्टी है ये जरूर सोचेगी नौजवानों बारे। सोबीर अंग्रेज सिंह साढ़े नाल ने भाई जी, की कहना चाहते? सत श्री अकाल वीर जी, सब तो पहला तुहाडे चैनल का धन्यवाद। वीर जी वेखो 84 तो लैके तो हुण तक 78 तो पहला तो 78 फिर 47 तो लैके हुण तक जिन्नियां भी सरकार आईया ना इन्हां सरकारां ने पंजाबियों का बारे कुछ नहीं सोचा, सिर्फ इन्होंने एक राजनीतिक मुद्दे उठा के पानी का मुद्दा उभार लिया, 84 का हो गया हूँ बरगाड़ी कांड ले लिया, इस करके इन्होंने मुद्दों के उत्ते चोणा जित दी आई। किसी ने पंजाब के विकास वाले ध्यान नहीं दिता। हूँ वेखो केजरीवाल साहब की सोच ने पहला पंजाबी शक करते सी उत्ते भी केजरीवाल साहब जिहड़ा वा वह पंजाबियों को चेहरा नहीं देणगे, पंजाबी चेहरा नहीं देणगे, क्योंकि केजरीवाल ने दिखा दिता लोगों को कि वह ईमानदार ने। उन्होंने भगवंत मान साहब नूं सीएम लाण के ते पंजाबियों दे विच खुशी की लहर भर दित्ती आ। पंजाब सारा बड़े चिर तो मंग कर रहा है कि तुहानूं सीएम दा चेहरा जिहड़ा भगवंत मान जी नूं ऐलानिया जावे, इन्हें एक फिर भी नंबर जारी करके लोगों की राय लैनी शुरू करती, की लगता है कि सारा एक महज ड्रामा जिहा लग रहा, की लगता? नहीं कोई ड्रामा नहीं जी, ये बहुत वधिया वा, हर एक बंदे की राय लैनी चाहिए। घर के एक छोटा बच्चा हो ना उसकी भी राय लैनी चाहिए है, ठीक है ना। जे तुम मतलब सारे की कदर करोगे, इस करके सीएम साहब ने जिहड़ा जो केजरीवाल साहब ने किया बहुत चंगा किया कि हर एक की राय ली आ, क्योंकि आम इंसान की राय लैके एक आम इंसान वे आम जिहड़ा वा चेहरा जिहड़ा उन्होंने भगवंत मान साहब नूं ऐलानिया, क्योंकि पंजाबियों की मतलब गल दे उत्ते खरे उतरनगे। भगवंत मान साहब तो लोगों को बहुत वड्डियां वड्डियां आसां ने। साडे नाल हलका इंचार्ज एससी विंग रेशम सिंह जी मौजूद ने, आओ करदे आं गल्लां बातां। वीर जी वाहिगुरू जी का खालसा, वाहिगुरू जी की फतह जी। बहुत बहुत स्वागत है तुहाडा ते नाल बहुत बहुत मुबारकां तुहानूं। तुहाडा ही बहुत जी, बहुत तुहाडा चैनल दा ही बहुत बहुत धन्नवाद जी। लड्डू वंड रहे हो फिर भगवंत मान दे? बड़ी खुशी होई जी, एक ना कोड निकल रहा जी 70-75 साल तो बाद, तो पहला तुसीं वेख ही रहे जे, सारे ही संगत नूं भी पता हैगा वा भी किद्दां दे हालात चल रहे आ, पर हुण वेखो भी हालात सुधरन वाले आ। इन्नी सानूं खुशी होई है ना भी थोड़ा जिहा डिक्का अड़िया ही भी चेहरे दे उत्ते, कल
ਤਾਂ ਤੇ ਬਹੁਤ ਬਹੁਤ ਧੰਨਵਾਦ ਹੈ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਵੀ ਕਿ ਜਿਨ੍ਹਾਂ ਨੇ ਕੱਲ੍ਹ ਅਨਾਊਂਸ ਕਰ ਦਿੱਤਾ ਹੈਗਾ ਅਤੇ ਬੜੀ ਖੁਸ਼ੀ ਵਾਲੀ ਗੱਲ ਹੋਈ ਆ। ਇਹਦੇ ਨਾਲ ਹੀ ਪੰਜਾਬ ਨੂੰ ਇੱਕ ਬਹੁਤ ਵੱਡਾ ਹੋਰ ਵੀ ਹੰਗਾਰਾ ਮਿਲ ਗਿਆ, ਜਿਹੜੀ ਕਿਤੇ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਅੜਚਣ ਅੜੀ ਸੀ ਉਹ ਵੀ ਨਿਕਲ ਗਈ ਕੱਲ੍ਹ। ਹੁਣ ਪੰਜਾਬ ਆ ਵੀ ਕੱਲ੍ਹ ਇੰਨੀ ਖੁਸ਼ੀ ਹੋਈ ਆ ਵੀ ਜਿੱਦਾਂ ਵਿਆਹ 'ਚ ਇੰਨੀ ਖੁਸ਼ੀ ਹੋਈ ਆ, ਲੋਕਾਂ ਨੇ ਢੋਲ ਵਜਾ ਕੇ ਬੜਾ ਵਧੀਆ ਸਵਾਗਤ ਕੀਤਾ। ਕੱਲ੍ਹ ਥੋੜ੍ਹੇ ਜਿਹੇ ਅਸੀਂ ਕਿਸੇ ਕੰਮ 'ਚ ਬਿਜੀ ਹਾਂ, ਥੋੜ੍ਹਾ ਲੇਟ ਹੋ ਗਏ, ਅੱਜ ਫਿਰ ਸਾਨੂੰ ਵੀ ਬੜੀ ਖੁਸ਼ੀ ਹੋਈ ਆ। ਅਸੀਂ ਆਪਣੇ ਪਿੰਡ ਦੇ ਵਿੱਚ, ਕਿਉਂਕਿ ਇਹਦੇ ਨਾਲ ਹਰੇਕ ਵਰਗ ਦੀ ਸੁਣਵਾਈ ਹੋ ਜਾਏਗੀ, ਹਰੇਕ ਨੂੰ ਹੀ ਚੰਗੇ ਹੋਸਪਿਟਲ ਮਿਲ ਜਾਣਗੇ, ਬੱਚਿਆਂ ਨੂੰ ਚੰਗੀ ਪੜ੍ਹਾਈ ਮਿਲ ਜਾਏਗੀ। ਹੋਰ ਅਨੇਕਾਂ ਜਿਹੜੀਆਂ ਸਾਡੇ ਮਸਲੇ ਸੀ, ਹੈਗੇ ਤਾਂ ਨਿੱਕੇ ਨਿੱਕੇ ਹੀ ਪਰ ਹੈਗੇ ਬਹੁਤ ਵੱਡੇ ਬਣਾਏ ਸੀ, ਉਹਦੇ ਨਾਲ ਸਾਰੇ ਮਸਲੇ ਹੀ ਹੱਲ ਹੋ ਜਾਣਗੇ। ਹਰੇਕ ਵਰਗ ਦੇ, ਹਰੇਕ ਵਰਗ ਨੂੰ ਸੁੱਖ ਮਿਲ ਜਾਏਗਾ। ਜਾਤੀ ਪਾਤੀ ਤੋਂ ਉੱਪਰ ਉੱਠ ਕੇ ਪਾਰਟੀ ਆ, ਸਰਵ ਧਰਮ ਦੀ ਪਾਰਟੀ ਆ ਜੀ। ਜ਼ਿਆਦਾਤਰ ਕੀ ਹੁੰਦਾ ਕਿ SC ਵਿੰਗ, SC BC ਵਿੰਗ ਜਿਹੜਾ ਹੈ, ਇਹ ਜ਼ਿਆਦਾ ਸ਼ਿਕਾਇਤ ਕਰਦਾ ਹੈ ਕਿ ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ। ਕੀ ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਆਉਣ ਦੇ ਨਾਲ ਤੁਹਾਡੀ ਸੁਣਵਾਈ ਹੋ ਸਕੇਗੀ? ਆਮ ਆਦਮੀ ਪਾਰਟੀ ਤੋਂ ਕੀ ਆਸ ਰੱਖਦੇ? ਹਾਂਜੀ ਜੀ, 100% ਹੈ ਜੀ, 100% ਹੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤਾਂ ਹੀ ਗਰੰਟੀ ਦਿੰਦੇ ਆ। ਉਹ ਪਹਿਲਾਂ ਐਕਸਪੈਰੀਮੈਂਟ ਕਰਦੇ ਆ, ਫਿਰ ਹੀ ਉਹ ਗਰੰਟੀ ਦਿੰਦੇ ਆ। ਇਹ ਤਾਂ ਹਰੇਕ ਵਰਗ ਲਈ ਉਹਨੇ ਗਰੰਟੀ ਦਿੱਤੀ ਹੋਈ ਆ, ਹਰੇਕ ਵਰਗ ਦਾ, SC BC ਜਿੰਨੇ ਵੀ ਜਨਰਲ ਆ, ਚਾਹੇ ਜੋ ਵੀ ਜ਼ਰੂਰਤਮੰਦ ਆ, ਸਾਰਿਆਂ ਵਾਸਤੇ ਹੀ ਇਹ ਇੱਕ ਬਹੁਤ ਹੀ ਵਧੀਆ ਸਰਕਾਰ ਆ ਅਤੇ ਸਾਰਿਆਂ ਦੀ ਹੀ ਸੁਣਵਾਈ ਹੋ ਜਾਏਗੀ। ਮੇਰੇ ਖਿਆਲ ਨਾਲ ਤਾਂ 100% ਕਿਹਦਾ ਲਾਮਾ ਲੈਣਾ ਨਹੀਂ ਆ, ਜਿੱਦਾਂ ਹੁਣ ਲਾਮੇ ਰਹਿ ਜਾਂਦੇ ਆ ਨਾ ਵੀ ਸਾਡਾ ਰਹਿ ਗਿਆ, ਸਾਨੂੰ ਹੱਕ ਨਹੀਂ ਮਿਲਿਆ। ਮੇਰੇ ਖਿਆਲ ਨਾਲ ਤਾਂ ਜੋ ਦਿੱਲੀ ਦੇ ਵਿੱਚ ਬਰਾਬਰਤਾ ਦਾ ਹੱਕ ਹੈ ਨਾ, ਸਾਰਿਆਂ ਨੂੰ ਬਰਾਬਰਤਾ ਦਾ ਹੱਕ ਹੀ ਚੱਲ ਰਹੇਗਾ। ਤੁਹਾਡੇ ਹਿਸਾਬ ਦੇ ਨਾਲ SC ਵਿੰਗ ਦੇ ਕੀ ਮੁੱਦੇ ਹੋਣੇ ਚਾਹੀਦੇ? SC ਵਿੰਗ ਦੇ ਤਾਂ ਮੁੱਦੇ ਬਹੁਤ ਅਨੇਕ ਆ ਜੀ, ਗਿਣਵਾਏ ਵੀ ਨਹੀਂ ਜਾ ਸਕਦੇ। ਇੱਕ ਤਾਂ SC ਵਿੰਗ ਦੇ ਹੈਗੇ ਵੀ ਬੱਚਿਆਂ ਨੂੰ ਚੰਗੀ ਤਾਲੀਮ ਮਿਲ ਜਾਵੇ, ਚੰਗੀ ਪੜ੍ਹਾਈ ਮਿਲ ਜਾਵੇ। ਇੱਕ ਜਿਨ੍ਹਾਂ ਦੇ ਮੰਨ ਲਓ SC ਵਿੰਗ ਦੇ ਵਗੈਰਾ ਦੇ ਜਿੱਦਾਂ ਦੇ ਘਰ ਨਹੀਂ ਹੈਗੇ, ਘਰਾਂ ਤੋਂ ਬੇਕਾਰ ਆ, ਹੁਣ ਵੀ ਅਸੀਂ ਪਿੰਡ ਦੇ ਵਿੱਚ ਵੀ ਜਾਂਦੇ ਹਾਂ, ਹਲਕੇ ਦੇ ਵਿੱਚ ਵੀ ਜਾਂਦੇ ਹਾਂ, ਬਹੁਤ ਹੀ ਕਈ ਬੰਦੇ ਇਹੋ ਜਿਹੇ ਜਿਹੜੇ ਝੁੱਗੀਆਂ ਪਾ ਕੇ ਬੈਠੇ ਆ ਅਤੇ ਉਹਨਾਂ ਨੂੰ 70-75 ਸਾਲ ਹੋ ਗਏ, ਹਾਲੇ ਵੀ ਕਾਨਿਆਂ ਦੀਆਂ ਛੱਤਾਂ ਅਤੇ ਕੱਚੀਆਂ ਕੰਧਾਂ ਵਾ ਹਲਕੇ ਖੇਮ ਕਰਨ ਦੇ ਵਿੱਚ, ਜਿੱਥੋਂ ਤੀਕਰ ਮੈਂ ਵੇਖ ਕੇ ਆਇਆ। ਮੈਂ ਚਾਹੁੰਦਾ ਵੀ ਉਹਨਾਂ ਨੂੰ ਵੀ ਇੱਕ ਵਾਰ ਇਨਸਾਫ ਮਿਲ ਜਾਵੇ, ਕਿਉਂਕਿ ਉਹਨਾਂ ਦੇ ਘਰ 'ਚ ਵੀ 5-5, 6-6 ਵੋਟਾਂ, ਪਰ ਵੋਟਾਂ ਲੈ ਲੈਂਦੇ ਹੈਗੇ, ਉਹ ਤੋਂ ਬਾਅਦ ਕੋਈ ਰਵਾਇਤੀ ਪਾਰਟੀਆਂ ਦਾ ਬੰਦਾ ਵੜਿਆ ਹੀ ਨਹੀਂ ਆ। ਅਸੀਂ ਚਾਹੁੰਦੇ ਉਹਨਾਂ ਨੂੰ ਇਨਸਾਫ ਮਿਲਦੀ, 100% ਉਮੀਦ ਹੈਗੀ ਆ, ਜਿੱਦਾਂ ਦਿੱਲੀ ਦੇ ਵਿੱਚ ਹੋਇਆ। ਜਿੱਦਾਂ ਕਿ ਦਿੱਲੀ ਦੇ ਵਿੱਚ ਹੀ ਅਸੀਂ ਵੇਖ ਕੇ ਆਏ ਹਾਂ, ਝੁੱਗੀ ਝੌਂਪੜੀਆਂ ਵਾਲਿਆਂ ਨੂੰ ਵੀ ਮਕਾਨ ਵੀ ਅਲਾਟ ਹੋਏ ਆ, ਮੁਹੱਲਾ ਕਲੀਨਿਕ ਵੀ ਬਣੇ ਆ, ਜਿਹੜੇ ਗਰੀਬਾਂ ਦੇ ਮਤਲਬ ਕਿ ਇਲਾਜ ਖੁਣੋ ਮਰ ਜਾਂਦੇ ਆ, ਉਹਨਾਂ ਨੂੰ ਹੀ ਬਹੁਤ ਹੀ ਵਧੀਆ ਇੱਕ ਉੱਥੇ ਮੁਹੱਲਾ ਕਲੀਨਿਕ ਖੁੱਲ੍ਹੇ ਹੋਏ ਆ। ਹਰੇਕ ਵਰਗ ਜਿਹੜਾ ਨਾ ਉੱਥੇ ਆਪਣੀ ਸੁਖੀ ਜ਼ਿੰਦਗੀ ਬਤੀਤ ਕਰ ਰਿਹਾ। ਅਤੇ ਇੱਕ ਤਾਂ ਇਹਨਾਂ ਦੇ ਰੁਜ਼ਗਾਰ ਦੀ ਗੱਲ ਆ, ਰੁਜ਼ਗਾਰ ਨਹੀਂ ਹੈਗਾ ਖਾਸ ਕਰਕੇ SC ਵਰਗ ਕੋਲ, ਉਹ ਰੁਜ਼ਗਾਰ ਦਾ ਪ੍ਰਬੰਧ ਇੱਥੇ ਪ੍ਰਾਈਵੇਟ ਕੰਪਨੀਆਂ ਲਾ ਕੇ ਜਿੱਦਾਂ ਦੀ ਤਜਵੀਜ਼ ਦੇ ਕੇ ਉਹ ਇੱਥੇ ਕੰਮ ਕਰਵਾਉਣਾ ਚਾਹੁੰਦੇ ਆ, ਅਤੇ ਉਹ ਕੰਮ ਕਰਵਾਉਣਗੇ 100%। ਇੱਥੇ ਹਰੇਕ ਨੂੰ ਰੁਜ਼ਗਾਰ ਮਿਲ ਜਾਏਗਾ, ਲੋੜਵੰਦ ਨੂੰ। ਇਹਦੇ ਨਾਲ ਤਾਂ ਇੱਕ ਬੇਰੁਜ਼ਗਾਰੀ ਘਟੇਗੀ, ਅਤੇ ਇੱਕ ਮਤਲਬ ਕਿ ਜਿਹੜੀ ਨਸ਼ੇ ਵਾਲੇ ਲੋਕ ਰੁਝਾਨ ਆ, ਵਿਹਲੇ ਬੰਦੇ ਦਾ ਨਸ਼ੇ ਵਾਲੇ ਜਾਂਦਾ ਵਾ, ਉਹ ਖਤਮ ਹੋ ਜਾਏਗਾ। ਸੋ ਕਿਤੇ ਨਾ ਕਿਤੇ ਵੱਡੀਆਂ ਵੱਡੀਆਂ ਆਸਾਂ ਲੈ ਕੇ ਬੈਠੇ ਨੇ ਆਮ ਆਦਮੀ ਪਾਰਟੀ ਦੇ ਵਰਕਰ। ਸੋ CM ਸਾਹਿਬ ਦਾ ਚਿਹਰਾ ਅਨਾਊਂਸ ਕਰ ਦਿੱਤਾ ਗਿਆ, 2022 ਦਾ ਸਮਾਂ ਆ ਚੁੱਕਾ ਹੈ, ਇਲੈਕਸ਼ਨ ਦੇ ਵਿੱਚ 4-5 ਹਫ਼ਤੇ ਬਾਕੀ ਨੇ, ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਜਿਹੜੀ ਹੈ ਆਪਣਾ ਨੁਮਾਇੰਦਾ ਚੁਣਦੀ ਹੈ, ਕਿਹੜੀ ਪਾਰਟੀ ਆਪਣਾ CM ਬਣਾਉਂਦੀ ਹੈ। ਜੁੜੇ ਰਹੋ ਸਾਡੇ ਨਾਲ ਛਣਕਾਟਾ TV। ਸੁਰ ਸਿੰਘ, ਤਰਨ ਤਾਰਨ, ਧੰਨਵਾਦ।